मामला है कि कुछ दिन पहला मैं क्या कि भी एस साढ़े जिला तरन तारण पुलिस जी पैसा बोल रही थी तो जे एस एस पी भी ना रलिया फिर रब रखा क्योंकि एस एस पी है ना वो फर्ज है रोकना तो कोई कार्रवाई वो जी नहीं हुई जे बंद ने ना लगे उन्होंने कोई कार्रवाई जी उदों तुरंत नहीं लिया गई। चलो थोड़े बाले में कुछ साथियों ने कहा कुछ अं समझे तो वो गल थोड़ी थोड़ी ढिली पै गई। ये बंदे ने किडनी गवाई एस एस पी ने इन्हें की किया कल मेरी माता जी की अंतिम अरदास भोग से तो शामी मेरे प्रौहणा साहब जोड़े वो इतों गए है जाके उन्होंने अपना झोना कटिया तो कल शामी एक बंदा आता है जोड़ा साढ़े अठ नौ बजे के नौ साढ़े नौ के आस पास इन्हों को आता है वो इन्हों अपने नाल लैके जाता है कोई अवतार सिंह ना का बंदा है तो उत्थे लैके जाता है जिथे टिप्पर तो माइनिंग जी चल रही थी वो पूरा इन्हों का प्ली प्लैन ही वो बंद समझ नहीं साढ़े बंद समझ नहीं आई जोड़ा अवतार सिंह पहला तो जोड़ा वा ये लिंक चाहिए साढ़े बंद तो उन्हें की किया भी जो गड्डी बैठे तो उन्हें पूछा भी थोड़े को अगे भी कट्ठे रेंगे कोई पिस्टल हैगा वो कहता भी मैं हाल हैगा मेरे को जदों ये उत्थे पहुंचे आ तुरंत जोड़ा वा वो सी ए स्टाफ जोड़ा वा वो उत्थे आ गया। हाँ जी तो पाँच मिनट के अंदर अंदर वो बंदा भज गया उन्हें इन्हों फड़िया इन्हों कहा कि इतने तो माइनिंग जी चलती उन्हें कहा देखो मेरा ये कोई वो नहीं ना मेरा कोई लेना देना मैं तो इस बंद इस मसले के आया हाँ तो मैं एम एल ए मनजिंद्र सिंह लालपुरा का प्रौहना वा तो मेरा कोई इदा का वो है नहीं। अच्छा इन्हें इन्हें कहा कि इस करके तो अं आए रजिया ही ज़्यादा सी आई ए प्रभजीत जोड़ा है ना रजिया ज़्यादा सी क्या इसे करके तो आए इन्हें उन्होंने कुटना शुरू करता। हाँ जी इन्हें कुटना शुरू करता वो काफ़ी सट्टा जीडिया वो लाती मैडिकल जोड़ा वो होगा उस तो बाद बंदा हूँ देखो जो तुम किसी मारोगे वो बंदा जरा उन्हें अगलों तो अगों कहना ही है उन्हें कहा भी मेरा जो कोई गलबात ही नहीं है तो तुम मेरी एम एल साहब न गल कर लो जो तुम करा दो जो मेरी करा दो इन्होंने वह फोन भी जरा उड़िया उदो ठीक है। उस तो बाद मुँह पिस्टल पाया वीडियो ऑन की कह कि ये माइनिंग असी करते हैं ऐ हाँ ज्यों हाँ दसो अज तक ही नहीं है मैंने कदे इदा गल हुई ठीक है। फिर वो कहता तू कह भी मैं एम एल ए इन्ने रुपये महीने देना बस यो कर ली भी हूँ इन्हू भी किसी ढंग बदनाम करिए है ना तो मैं दसो भी कि बंदा भी जोड़ा कोई मेरा रिश्तेदार पैसे भी देंदा भी हो भावें अगला कहूगा सत्ता तेरा सरकार आ अगला कहूँ मैं क्यों ना लावा जी ठीक है। फिर इन्होंने वो वीडियो बनाई फिर उन्होंने चलो हम ना नहीं लैना फलानी पार्टी के नारे ला है वो भी इन्हें वीडियो बनाई मैं सारिया वीडियो बरामद कर दी ने सारा फोन जोड़ा और इन्होंने को लैने ने। अच्छा उस तो बाद इन्होंने कहा कि एम एल ए सुनाह दे दी नहीं कहता एम एल ए असं कहना चाहते हैं कि जोड़ा सुनाह मेरे ताई ये भेजा कि जोड़े गैंगस्टर जो वारदात करते हैं ना उदों एम एल ए की कई कई परिवार जोड़े वो बाहर मुंडे ना गलबात करते ही अपने रले लगते हैं सारे वाकई साबित हो गई है मतलब जिन्हें फिर कोई आर पी जी सुट गया इधर करके मतलब खलारा ही पाया मतलब एस एस पी भेजी है मैं परमानेंट वापस नहीं की चा पूरा करना भेजी कि लै जे तेन ये है कि तू मेन गैंगस्टर मरवा है तो मैं अपनी सिक्योरिटी वापस करती है तू जो चा ला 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 ठीक है ना। जे एडा नकड़त बंदा एड्डी गिरी हरकत आ सकता है कि एक वेखो बाकी माइनिंग डिपार्टमेंट उन्हें माइनिंग फड़नी है फड़े कार्रवाई करे जोड़ा बंदा तो परचा होना भी चाहिए ठीक है। डेढ़ साल के पौने दो साल के हलका खडूर साहब जाता है कि मनजिंद्र सिंह लालपुरे ने कोई किसी नाल बेईमानी नहीं की कि मैं मेरे को 11 किलोमीटर का एरिया जी तो रेत ही चढ़ी पई है आ भैन लागे जाके ही रेत पुट रही सी नाले जे असी करना भी हो बंदे ने वह सब तो पहले अपने रिश्तेदार थोड़ा अगे ला दूंगा ठीक है। वो तो दूर दुराडे के बंद लाऊ भी परचा हों भी इतने होंगे रवे जे करना भी हो ब्यास दरिया तो लैके कंबो तक रेत ही रेत आ कितने मर्जी वर्मा लग सकता कांग्रेस वेले लगे रहे वर्मे ठीक है ना कि भी लग सकता वर्मा असी उत्थे नहीं लाया। सो जिते पैली पस्सर आ जी पस्सर जिन्हों कह देंगे वो ट्राले वाला जो टिप्परा ना वा वो भी कोई रेत नहीं पुट रहा जरा मैं सवेरे पूछा मैं कहा रेत कटते ही कहते नहीं पस्सर पासे करके पस्सर जिन्हों कह देंगे तुम
ਭੱਠੇ ਦੇ ਵਿੱਚ ਕੋਈ ਪੈਂਦੀ ਹੈ ਮਿੱਟੀ ਉਹਨੂੰ ਭਸਰ ਕਹਿ ਦਿੰਦੇ ਆ, ਮਿਕਸ ਰੇਤ ਕੋਹ ਮਿੱਟੀ ਉਹ ਆ, ਉਹ ਟਰਾਲੇ ਵਾਲਾ ਵੀ ਕੋਈ ਭਸਰ ਉਹ ਨਹੀਂ ਕਰ ਰਿਹਾ, ਪਰ ਚਲੋ ਐਨੇ ਉਹ ਛੱਡੋ ਜੋ ਵੀ ਉਹ ਕਰ ਰਿਹਾ, ਪਰ ਇਹਨਾਂ ਨੇ ਤਾਂ ਸਿਸਟਮ ਗੇਮ ਸਾਧਿਆ। ਜੇ ਮੈਂ ਸ਼ੋਰ ਕਰਦਾ ਮਹਾਰਾਜ ਦਾ ਵੀ ਕਦੇ ਚਿੱਟੇ ਚੁੱਟੇ ਵਾਲੇ ਬੰਨੇ ਨਹੀਂ ਤੁਰ ਪਏ ਵੀ ਇਹਨੂੰ ਵੱਡੀ ਬਦਨਾਮੀ ਇਹਦੇ ਮੱਥੇ ਦੇ ਵਿੱਚ ਮਾਰੀਏ, ਪਰਮਾਤਮਾ ਬੜਾ ਉਹ ਹੈ। ਅਤੇ ਜਦੋਂ ਸ਼ਾਮੀ ਮੈਂ ਉਸ ਤੋਂ ਬਾਅਦ 'ਚ ਮੈਂ ਰਾਤ ਕਾਲ ਕੀਤੀ ਆ ਵੀ ਕੀ ਮਸਲਾ ਹੋਇਆ, ਤਾਂ ਮੈਨੂੰ DSP ਸਾਹਿਬ ਨੇ ਦੱਸਿਆ ਕਿ ਆਹ ਸਾਰਾ ਮਸਲਾ ਹੋਇਆ। ਮੈਂ ਕਿਹਾ ਵੀ ਚਲੋ ਮੈਂ ਸਵੇਰੇ ਇਹਦੀ ਆਪਾਂ ਇਨਕੁਆਇਰੀ ਕਰਵਾਉਂਦੇ ਹਾਂ। ਐਮਐਲਏ ਸਰ ਆਪਣੀ ਆਪਣੀ ਗੱਲ ਤੁਸੀਂ ਸੀਐਮ ਸਾਹਿਬ ਮਾਨਸਾ ਰੱਖੀ? ਹਾਂ ਮੈਂ ਬਿਲਕੁਲ ਮੈਂ ਉਹਨਾਂ ਦੇ ਧਿਆਨ ਦੇ ਵਿੱਚ ਤੰਤਾਂ ਸੱਚੀ ਵੱਲੋਂ ਮੈਨੂੰ ਟੌਰਚਰ ਕੀਤਾ ਜਾ ਰਿਹਾ। ਨਹੀਂ ਮੈਨੂੰ ਕੋਈ ਟੌਰਚਰ ਨਹੀਂ ਕੀਤਾ ਜਾ ਰਿਹਾ, ਕਹਿਣ ਤੋਂ ਮਤਲਬ ਇਹ ਆ ਕਿ ਜਿਹੜੀ ਮੈਂ ਆਵਾਜ਼ ਚੁੱਕੀ ਆ ਇਹਨੂੰ ਇਹ ਲੱਗਦਾ ਵਾ ਕਿ ਇਹ ਕੰਮ ਇੱਦਾਂ ਚੱਲ ਜੂਗਾ, ਵੀ ਇਹ ਨਵੇਂ ਆਏ ਮੈਂ ਤਾਂ ਚੱਲਣ ਨਹੀਂ ਦਿੰਦਾ। ਮੈਂ ਤਾਂ ਵੇਖੋ ਜਦੋਂ MLA ਨਹੀਂ ਵੀ ਸੀ ਉਦੋਂ ਵੀ ਨਸ਼ੇ ਖਿਲਾਫ਼ ਵੀ ਆਵਾਜ਼ ਚੁੱਕੀ ਆ, ਅਤੇ ਜੇ ਕੋਈ ਕਰਪਸ਼ਨ ਸੀ ਮੈਂ ਉਦੋਂ ਵੀ ਚੁੱਕਦਾ ਰਿਹਾ ਵਾ। ਅੱਜ ਤਾਂ ਮੈਂ MLA ਹਾਂ, ਸਾਡਾ ਕੰਮ ਹੈ ਲੋਕਾਂ ਦੇ। ਅੱਜ ਕੌਣ ਤੁਸੀਂ ਇੱਥੇ ਸਵੇਰੇ ਇਕੱਠ ਕਰ ਲਓ, ਇੱਕ ਆਵਾਜ਼ ਦੇ ਦਿਓ SSP ਦਫ਼ਤਰ, ਜੇ ਕਹਿੰਦੇ ਨੇ ਐਡੇ ਇਮਾਨਦਾਰ ਅਸੀਂ, ਤੁਸੀਂ ਇੱਕ ਤਰੀਕ ਦੇ ਦਿਓ ਵੀ ਲਓ ਜੀ 5 ਤਰੀਕ ਜਾਂ 3 ਤਰੀਕ ਆ ਅਤੇ ਤੁਸੀਂ ਆ ਜਾਓ ਜਿੱਥੋਂ ਜਿੱਥੋਂ ਪੁਲਿਸ ਨੇ ਪੈਸੇ ਲਏ ਆ, ਇੱਥੇ ਤੁਹਾਡੇ ਕੋਲ ਖਲੋਣ ਨੂੰ ਜਗ੍ਹਾ ਨਹੀਂ ਲੱਭਣੀ। ਤੁਸੀਂ ਆਵਾਜ਼ ਦੇ ਦਿਓ ਵੀ ਜਿਹਨੂੰ ਲੱਗਦਾ ਪੁਲਿਸ ਵਾਕਈ ਧੱਕਾ ਕਰਦੀ ਤਰਨ ਤਾਰਨ ਜ਼ਿਲ੍ਹੇ 'ਚ, ਤਾਂ ਤੁਸੀਂ ਆਵਾਜ਼ ਦਿਓ। ਮੈਂ ਗਰੰਟੀ ਦਿੰਦਾ ਕੋਈ 40 ਤੋਂ 50 ਹਜ਼ਾਰ ਦਾ ਇਕੱਠ ਹੋਊਗਾ ਇੱਥੇ, ਠੀਕ ਆ? ਅਤੇ ਉਹ ਤੁਸੀਂ ਦੇਖੋ ਕਿ ਇਹਦਾ ਮਤਲਬ ਸ਼ਰੇਆਮ ਇੱਥੇ ਧੱਕੇਸ਼ਾਹੀ ਜਿਹੜੀ ਪੁਲਿਸ ਕਰੀ, ਇੱਕ ਬੱਚੇ ਕੋਲ ਮੰਨ ਲਓ ਕੋਈ ਗਲਤੀ ਕਰਦਾ, ਉਹਦੇ ਕੋਲੋਂ ਕੋਈ ਕੁਝ ਫੜਿਆ ਗਿਆ, ਉਹ ਜ਼ਿੰਮੇਵਾਰ ਹੈ, ਠੀਕ ਆ? ਤੋਂ ਪਿਸਟਲ ਫੜਿਆ ਗਿਆ, ਕੁਝ ਫੜਿਆ ਗਿਆ, ਉੱਥੇ ਪਰਚਾ ਬੰਦ ਹੈ। MLA ਸਾਹਿਬ, ਜਿਹੜੇ ਅਫਸਰ ਮਾਈਨਿੰਗ ਵਾਸਤੇ ਪਰਚਾ ਕੀਤਾ, ਜਿਹੜੇ ਗਏ ਉੱਥੇ, ਉਹਨਾਂ ਦੇ ਨਾਲ ਕੋਈ ਮਾਈਨਿੰਗ ਦਾ ਅਧਿਕਾਰੀ ਹੈਗਾ ਜੀ, ਮਾਈਨਿੰਗ ਅਫਸਰ ਹੈਗਾ ਸੀ? ਨਾ ਨਾ, ਉਹ ਤਾਂ ਕਾਹਲੀ 'ਚ ਉਹੀ ਜਿਹੜੀ ਦੱਸਣ ਡਿਆ ਵੀ ਉਹ 'ਚ ਤਾਂ ਬਣਾਉਣੀ ਸੀ ਵੀ ਇਹਦੇ ਮੱਥੇ 'ਤੇ ਕਲੰਕ ਮਾਰੋ ਬੰਦੇ ਦੀ, ਠੀਕ ਹੈ ਨਾ? ਵੀ ਇਹਦਾ ਪ੍ਰਾਹੁਣਾ ਜੀ ਸ਼ਾਇਦ ਇਹ ਮਾਈਨਿੰਗ ਕਰਦਾ ਹੋਵੇ ਜਾਂ MLA ਕਰਨ ਦੀ ਤਾਂ ਕੋਸ਼ਿਸ਼ ਇਹਨਾਂ ਨੇ ਇਹ ਕੀਤੀ ਹੈ, ਅਤੇ ਪਰ ਉਹ ਰੱਬ ਬੜਾ ਬਿਨਤ ਆ, ਪਰ ਉਹਨੂੰ ਕੁੱਟ ਬੈਠੇ, ਗਲਤੀ ਇਹਨਾਂ ਕੋਈ ਹੋਈ ਇਹਨੂੰ ਕੁੱਟ ਬੈਠੇ। ਚਲੋ ਮੈਂ ਇਹ ਵੀ ਕਹਿੰਦਾ ਠੀਕ ਹੈ ਜੀ, ਬੰਦਾ ਏ ਮਾਈਨਿੰਗ ਕਰਦਾ ਬੀ ਮਾਈਨਿੰਗ ਕਰਦਾ, ਤੁਹਾਡਾ ਕੰਮ ਹੈ ਫੜਨਾ ਅਤੇ ਉਹਦੇ 'ਤੇ ਜਿਹੜਾ ਵਾ ਉਹ ਪਰਚਾ ਦੇ ਦੇਣਾ, ਏ ਫੜਿਆ ਜਾਵੇ ਤੁਹਾਡੇ ਕੋਲ, ਬੀ ਫੜਿਆ ਜਾਵੇ। ਕੁੱਟਣ ਦਾ ਤਾਂ ਤੁਹਾਡਾ ਕੋਈ ਉੱਥੇ ਕੰਮ ਹੀ ਨਹੀਂ ਹੈਗਾ ਕਿਸੇ ਨੂੰ, ਉੱਥੇ ਕੋਈ ਬਕਾਉਣਾ ਥੋੜ੍ਹਾ ਹੈਗਾ ਕਿਸੇ ਨੂੰ ਕੁਝ ਵੀ ਤੂੰ ਦੱਸ ਵੀ ਆਹ ਬਕ ਉਹ ਬਕ, ਅਤੇ ਇਹਨਾਂ ਨੇ ਰੀਝ ਦੇ ਨਾਲ ਬੰਦੇ ਨੂੰ ਜਿਹੜਾ ਵਾ ਉਹ ਕੁੱਟਿਆ ਵਾ। MLA ਸਾਹਿਬ, ਜ਼ਿਲ੍ਹਾ ਤਰਨਤਾਰਨ ਦੇ 4 MLA ਪੈਂਦੇ ਨੇ, 4 MLA ਵਿੱਚ ਤੁਹਾਡੇ ਨਾਲ ਹੀ SSP ਵੱਲੋਂ ਕਿਉਂ ਕਹਿੰਦੇ ਕਿ ਤੁਸੀਂ ਪਹਿਲੇ ਇੱਕ ਪੋਸਟ ਪਾਈ ਸੀ ਨਸ਼ੇ ਲੈ ਕੇ ਹਲਕੇ 'ਚ, ਨਸ਼ਾ ਜੋ ਕਿ ਵਿਗ ਰਿਹਾ ਵਾ, ਅਤੇ SSP ਧਿਆਨ ਦਿਓ ਤੁਸੀਂ ਇੱਕ ਪੋਸਟ ਪਾਈ ਸੀ ਕਿ ਉਹ ਪੋਸਟ ਨੂੰ ਲੈ ਕੇ ਤਾਂ ਨਹੀਂ, ਉਸ ਤੋਂ ਬਾਅਦ ਤੁਹਾਡੀ ਏਜੰਸੀ? ਹਾਂ ਨਹੀਂ, ਸਾਰੀ ਗੱਲ ਉਹਦੇ ਤੋਂ ਹੀ ਹੋਈ ਹੈ, ਪੈਸੇ। ਹਾਂ, ਰਾਤ ਰੱਜਿਆ ਇਹ ਕਹਿੰਦੇ, ਰਾਤ ਰੱਜਿਆ ਕਹਿੰਦਾ ਰਿਹਾ ਉੱਥੇ ਕਿ ਜਿਹੜਾ ਵਾ ਮੈਂ, ਤੁਸੀਂ ਕਹਿੰਦੇ ਇਹ ਵੀ MLA ਤੁਹਾਡਾ ਕਹਿੰਦਾ ਹੈ ਕਿ ਪੈਸੇ ਜਿਹੜੇ ਆ ਪੁਲਿਸ ਪੈਸੇ ਲੈਂਦੀ ਆ, ਅਤੇ ਮੈਂ 25 ਲੱਖ ਬੈਠਕਾਂ ਮਾਰਦਾ ਸੀ ਨਾਲੇ, ਨਾਲੇ ਰੱਜਿਆ ਬੈਠਕਾਂ ਮਾਰੀ ਜਾਵੇ, ਅਤੇ ਨਾਲੇ ਕਹਿੰਦਾ ਮੈਂ 25 ਲੱਖ SSP ਨੂੰ ਦਿੰਦਾ ਮਹੀਨੇ ਦਾ। ਹਾਂ, ਇਹ ਉਹ ਕਿਤੇ ਇਹ ਇਕੱਲਾ ਖਾ ਜਾਂਦਾ, ਉੱਤੇ ਵੀ ਦਿੰਦਾ, ਹੁਣ ਉੱਤੇ ਕਿੱਥੇ ਦਿੰਦਾ? ਹੁਣ ਇਹ ਤਾਂ ਗੱਲ ਸਮਝਦੇ, ਹੁਣ ਸਮਝਦੇ ਹਾਂ ਕਿਹੜੇ ਕਿਹੜੇ ਅਫਸਰ ਨੂੰ ਉੱਤੇ ਪੈਸੇ ਜਾਂਦੇ ਨੇ। ਸੋ ਇਹਦੀ ਜਿਹੜੀ ਜਾਂਚ ਆ ਉਹ ਬਿਲਕੁਲ ਬਣਦੀ ਹੈ। ਕੀ ਲੱਗਦਾ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਜਿਹੜੇ ਪਰਚੇ ਦੇ ਕਿਤੇ ਗਿਆ, ਝੂਠਾ ਕਿੱਦਾਂ ਗਿਆ, ਤੁਹਾਡੇ ਵੱਲੋਂ ਕੀ ਐਕਸ਼ਨ ਹੋਵੇਗਾ ਹੁਣ ਆਉਣਾ ਸਮੇਂ ਵਿੱਚ ਵੇਖਿਆ ਜਾਵੇ ਤਾਂ? ਨਹੀਂ, ਪਰਚਿਆਂ ਤਾਂ ਚਲੋ ਝੂਠਾ, ਉਹ ਤਾਂ ਰਹਿਣਾ ਹੀ ਰਹਿਣਾ ਹੈ, ਉਹ ਤਾਂ ਇਹਨਾਂ ਨੇ ਗੇਮ ਬਣਾਈ ਆ, ਉਹ ਤਾਂ ਕੋਈ ਗੱਲ ਹੀ ਨਹੀਂ, ਉਹ ਤਾਂ ਤੱਥ ਹੀ ਨਹੀਂ ਨਾ ਬਣਨੇ ਕਿਸੇ ਗੱਲ ਦੇ ਹੈਗੇ ਆ, ਪਰ ਉਹ ਤਾਂ ਇੱਕ ਅਲੱਗ ਅਲੱਗ ਚੀਜ਼ ਰਹਿ ਗਈ, ਅਤੇ ਬਾਕੀ ਇਹੀ ਆ ਕਿ ਇਹ ਪ੍ਰਸ਼ਾਸਨ ਨੂੰ ਸੁਧਰਨਾ ਪਊਗਾ, ਠੀਕ ਹੈ? ਜਿੱਥੇ ਨਹੀਂ ਸੁਧਰੂਗਾ ਉੱਥੇ ਆਪਣੀ ਆਵਾਜ਼ ਜਿਹੜੀ ਹੈ। MLA ਦੇ ਪਰਿਵਾਰ ਦੇ ਨਾਲ ਇਸ ਤਰੀਕੇ ਦੇ ਨਾਲ ਝੂਠੇ ਪਰਚੇ ਪਾਏ ਜਾ ਰਹੇ, ਤਾਂ ਫਿਰ ਆਮ ਜਨਤਾ ਦਾ ਕੀ ਹਾਲ? ਅਤੇ ਮੈਂ ਕਦੋਂ ਕਿਹਾ ਪਹਿਲਾਂ ਨਹੀਂ ਪੈਂਦੇ? ਮੈਂ ਤੁਹਾਨੂੰ ਕਦੋਂ ਕਿਹਾ? ਮੈਂ ਤਾਂ ਪਿੱਛੇ ਜੇ 6 ਮਹੀਨੇ ਪਹਿਲਾਂ ਵੀ ਕਿਹਾ ਸੀ ਵੀ ਕਾਂਗਰਸ ਵੇਲੇ ਬੜਾ ਕੁਝ ਹੋਇਆ ਸੀ, ਸਿਪਤੀਆਂ ਹੁੰਦੀਆਂ ਸੀ MLA ਦੀਆਂ ਵੀ ਆਹ ਲਾ ਲਓ ਜੀ, ਆਹ ਕੈਂਸਲ ਕਰ ਲਓ ਜੀ, ਉਹ ਹੁਣ ਗੱਲਾਂ ਗਈਆਂ, ਉਹ ਪਜਦੀਆਂ ਨੇ। ਇਹਦੇ ਹੁਣ ਸਾਡਾ ਕੋਈ ਵਰਕਰ ਉੱਥੇ ਕੰਮ ਲੈ ਕੇ ਜਾਂਦਾ ਤਾਂ ਉਹਨੂੰ ਅੱਗੋਂ ਕਹਿੰਦੇ ਤੇਰਾ ਗੁਜ਼ਾਰਾ ਕਿਵੇਂ ਚੱਲਦਾ, ਮਤਲਬ ਉਹਨੂੰ ਵੀ ਆਪਣੇ ਨਾਲ ਲਾਉਣ ਦੀ ਕੋਸ਼ਿਸ਼ ਕਰਦੇ। ਸਾਡੇ ਬੰਦੇ ਹੁਣ ਇਮਾਨਦਾਰ ਆ, ਉਹ ਅੱਗੋਂ ਇਹਨਾਂ ਨਾਲ ਟਕਰਾ ਜਾਂਦੇ ਆ ਵੀ ਅਸੀਂ ਇਹ ਕੰਮ ਨਹੀਂ ਕਰਨਾ, ਅਸੀਂ ਸਹੀ ਕੰਮ ਕਰਨਾ ਹੈ, ਉਹ ਚੀਜ਼ਾਂ ਇਹਨਾਂ ਨੂੰ ਜਿਹੜੀਆਂ ਉਹ ਪਚਦੀਆਂ ਨਹੀਂ ਹੈ, ਅਤੇ ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਕਰਦੇ ਨੇ। ਬਾਕੀ ਜਿਹੜੀ ਇਹਨੇ ਆਹ ਚੀਜ਼ ਕੀਤੀ ਹੈ ਬਹੁਤ ਮਾੜੀ ਹਰਕਤ ਹੈ, ਇਹਦੀ ਕੋਈ ਕਿਹੜਾ ਮੇਰੇ ਨਾ ਕੱਢੇ ਜੇ ਦਮ ਰੱਖਦਾ ਤੇ ਇਹ ਮੇਰੇ ਨਾ ਕਰੇ ਜੋ ਕਰਨਾ ਹੈ ਮੇਰੇ। ਮੈਂ ਤਾਂ ਕਿਹਾ, ਮੈਂ ਕਿਹਾ ਤੂੰ ਵਰਦੀ ਪਾਸੇ ਰੱਖ, ਮੈਂ MLA ਦੀ ਕੁਰਸੀ ਪਾਸੇ ਰੱਖਦਾ ਜੇ ਤੈਨੂੰ ਇੰਨਾ ਹੀ ਆਉਂਦਾ। ਵਰਦੀ ਤਾਂ ਮੈਂ ਹੁਣ ਕੀ ਕਹਿਣਾ, ਉਹਨੂੰ ਪਵਾ ਦਿਓ ਅਤੇ ਉਹਨੂੰ ਵੀ ਸ਼ੇਰ ਉਹਨੇ ਬਣ ਜਾਣਾ ਹੈ, ਠੀਕ ਹੈ ਨਾ? ਵਰਦੀ ਤਾਂ ਮੁਰਦੇ 'ਚ ਜਾਨ ਪਾ ਦਿੰਦੀ ਆ, ਅਤੇ ਤੂੰ ਉਹਨੂੰ ਪਾਸੇ ਰੱਖ ਫਿਰ ਵੇਖਦੇ ਹਾਂ ਭਾਈ, ਠੀਕ ਹੈ? ਇੰਨਾ ਮਤਲਬ ਗਿਰਿਆ ਮੈਂ ਤਾਂ ਪਹਿਲੀ ਵਾਰ ਵੇਖਿਆ। MLA ਸਾਹਿਬ, ਜਿਹੜੇ ਪੁਲਿਸ ਦੀ ਅਤੇ ਗੈਂਗਸਟਰਾਂ ਕਿਤੇ ਮਿਲੀ ਭੁਗਤ ਨਜ਼ਰ ਆਉਂਦੀ, ਕਿਉਂਕਿ ਤਰਨ ਗੋਇੰਦਵਾਲ ਸਾਹਿਬ ਦੀ ਜੇਲ੍ਹ ਦੇ ਵਿੱਚ ਹਰ ਦੂਜੇ ਤੀਜੇ ਦਿਨ ਗੈਂਗਸਟਰਾਂ ਕੋਲੋਂ ਜਿਹੜੇ ਮੋਬਾਈਲ ਬਰਾਮਦ ਹੋ ਰਹੇ ਆ, ਉਹਨਾਂ ਕੋਲੋਂ ਨਸ਼ਾ ਜਾਂ ਇਹਨਾਂ ਗਤੀਵਿਧੀਆਂ ਦੇ ਸ਼ਾਮਿਲ ਜਿਹੜਾ ਗੈਂਗਸਟਰ ਬਣਾਏ ਕਿੰਨੇ ਗੈਂਗਸਟਰ ਇੱਦਾਂ ਬਣਾਏ, ਉੱਥੇ ਉਹਨੂੰ ਗੋਲੀ ਮਰਵਾ ਦੇ, ਉਹਨੂੰ ਮਰਵਾ
ਗੈਸਟਰ ਕਿਹਨੇ ਬਣਾਏ? ਗੈਸਟਰ ਲਫ਼ਜ਼ ਕਿਹਨੇ ਦਿੱਤਾ? ਗੈਸਟਰ ਲਫ਼ਜ਼ ਦਾ ਕੀ ਮਤਲਬ ਹੁੰਦਾ? ਤੁਹਾਡੇ ਬਦਮਾਸ਼, ਇੱਕ ਬਦਮਾਸ਼ ਬਦਮਾਸ਼ ਤੇ ਆਮ ਹੀ ਹੁੰਦਾ। ਗੈਸਟਰ ਤਾਂ ਆਪਾਂ ਉਹਨੂੰ ਗਿਣੀਏ, ਕੋਈ ਜਿਹਨੇ ਕਤਲ ਕੀਤੇ ਆ, ਤਿੰਨ ਕੀਤੇ, ਚਾਰ ਕੀਤੇ, ਪੰਜ ਕੀਤੇ, ਉਹਦੇ ਮੰਨਿਆ। ਇੱਕ ਬੱਚਾ ਪਹਿਲੀ ਵਾਰੀ ਫੜਨਾ, ਜਿਸ ਤੋਂ ਗਲਤੀ ਨਾਲ ਕੋਈ ਗਲਤੀ ਹੋ ਗਈ, ਉਹਨੂੰ ਕਹਿਣਾ ਇਹਨੇ ਗੈਂਗਸਟਰ ਫੜ ਲਏ। ਇਹ ਕੋਈ ਗੱਲਾਂ ਵਾ, ਠੀਕ ਆ, ਪੈਸੇ ਲਈ ਜਾਣੇ ਆ, ਮੋਟੇ ਨੋਟ ਲੈਣੇ, ਜਿਹਦਾ ਬੱਚਾ ਫਸ ਜਾਣਾ। ਬੜਾ ਗੰਦ ਪਿਆ ਵਾ ਇਹਨਾਂ ਨੇ, ਅੱਜ ਦਾ ਪਾਇਆ ਕਿਤੇ ਤਰਨਤਾਰਨ ਜ਼ਿਲ੍ਹੇ 'ਚ ਨਹੀਂ ਬੋਲੇ, ਗੱਲ ਵੱਖਰੀ ਆ, ਆਉਂਦੇ ਲੋਕ ਨਹੀਂ ਬੋਲੇ ਸਾਡਾ, ਅਤੇ ਸਾਨੂੰ ਇੱਡੀ ਵੋਟ ਵੱਡੇ ਪੱਧਰ 'ਤੇ ਤਾਂ ਹੀ ਪਾਈ। ਬਲਜਿੰਦਰ ਸਿੰਘ ਲਾਲਪੁਰਾ ਐੱਮ ਐੱਲ ਏ ਦੀ ਲੜਾਈ ਇਸੇ ਤਰ੍ਹਾਂ ਜੋ ਨਸ਼ਿਆਂ ਖਿਲਾਫ਼ ਚੱਲਦੀ ਆ ਰਹੀ ਸੀ, ਚੱਲਦੀ ਰਹੇਗੀ ਭਾਵੇਂ ਜੋ ਮਰਜ਼ੀ ਹੋ ਜਾਵੇ, ਮਰਜ਼ੀ ਮੈਨੂੰ ਕੀ ਹੋਣਾ? ਮੌਤ ਤੋਂ ਵੱਧ ਕੀ ਆ? ਮੈਂ ਤਾਂ ਮੋੜ 'ਤੇ ਗੰਨ ਮੈਣ ਵੀ ਯਾਰਾ, ਜੋ ਕਰਨਾ ਕਰ ਲਾ, ਹੁਣ ਮੌਤ ਤੋਂ ਵੱਧ ਕੀ ਕਰ ਸਕਦੇ ਆ? ਨੇਤਾ ਜੀ, ਸਵਾਲ ਹੈ ਕਿ ਤੁਹਾਡੇ ਇਸ ਵਿਵਾਦ ਤੋਂ ਬਾਅਦ ਚਰਚਾ ਇਹ ਕਿ ਜੇਕਰ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਸਰਕਾਰ ਦੇ ਹੁਕਮਾਂ 'ਤੇ ਨਹੀਂ ਚੱਲਦਾ ਤਾਂ ਫਿਰ ਉਹ ਸੁਧਰੂਗਾ ਕਿਵੇਂ? ਸੁਧਾਰਾਂਗੇ ਹੁਣ, ਇਹ ਸਰਕਾਰ ਦੇ ਹੁਕਮ ਰਿਸ਼ਵਤ ਵਾਲੇ ਨਹੀਂ ਮੰਨਦਾ। ਇਹਨਾਂ ਨੂੰ ਸਵੇਰੇ ਤੁਸੀਂ ਰਲ ਜਾਓ ਨਾਲ, ਮਾੜਾ ਜਿਹਾ ਕੋਈ ਗੱਲ ਕਹਿ ਦਿਓ ਕਿਆ ਕੰਮ ਆ ਜੀ, ਇੰਨੇ ਕੁ ਪੈਸੇ ਆ, ਸਭ ਤੋਂ ਪਹਿਲਾਂ ਕਰਨਗੇ। ਅਤੇ ਜਿਹੜਾ ਉੱਦਾਂ ਇਮਾਨਦਾਰੀ ਨਾਲ ਉਹਦਾ ਨੰਬਰ ਆ, ਉਹ 15ਵੇਂ 16ਵੇਂ ਨੰਬਰ 'ਤੇ ਪਿਆ ਰਹਿਣਾ, ਪਤਾ ਨਹੀਂ 3 ਮਹੀਨੇ ਤੱਕ ਖਾਂਦਾ ਰਹੇ ਅਗਲਾ, ਠੀਕ ਹੈ ਨਾ? ਪੈਸੇ ਦਿਓ ਅਤੇ ਫਸਟ ਅਖੀਰ ਵਾਲਾ ਵੀ ਫਸਟ 'ਤੇ ਆ ਜਾਣਾ, ਮਿੰਟੋ ਮਿੰਟੀ ਉਹਦਾ ਕੰਮ ਗਾ, ਗਲਤ ਸਹੀ ਹੈ ਤਾਂ ਇੰਨਾ ਵੇਖਣਾ ਨਹੀਂ ਹੁੰਦਾ। ਥੋੜ੍ਹੇ ਸ਼ਬਦਾਂ ਦੇ ਵਿੱਚ ਆਖਰੀ ਕੀ ਚੇਤਾਵਨੀ? ਮੈਂ ਆਖਰੀ ਚੇਤਾਵਨੀ ਨਹੀਂ, ਮੈਂ ਇਹੀ ਉੱਥੇ ਸੁਧਾਰਾਂਗੇ। ਮੈਂ ਇਹੀ ਕਹਿਣਾ ਚਾਹੁੰਦਾ, ਤੁਸੀਂ ਜਿੰਨੇ ਲੋਕ ਨੇ ਅੱਜ ਤੱਕ ਪੁਲਿਸ ਦੇ ਘੇਰੇ 'ਚ ਆਏ ਹੋ ਜਾਂ ਤੁਸੀਂ ਇਨਕੁਆਇਰੀਆਂ ਲਾਈਆਂ, ਕਦੇ ਤੁਸੀਂ ਵੇਖਿਆ ਕਿ ਪਿੰਡ ਦੀ ਸੱਥ 'ਚ ਅਫਸਰ ਗਿਆ ਵੀ ਇਨਕੁਆਇਰੀ ਕਰਨ, ਠੀਕ ਹੈ ਨਾ? ਕਦੇ ਕਿਸੇ ਨੇ ਕਤਲ ਕਰਤਾ ਜਾਂ ਕੋਈ ਹੋਰ ਸੱਟ ਲਾਤੀ ਆ ਜਾਂ ਛੱਬੀਆਂ ਝੂਠੀਆਂ ਬਣ ਗਈਆਂ, ਠੀਕ ਹੈ, ਉੱਥੇ ਵੀ ਇਹਨਾਂ ਨੇ ਆਪਦੇ ਬੰਦੇ ਰੱਖੇ ਹੁੰਦੇ, ਅਗਲੇ ਬੰਨੇ ਕਈ ਕੁੱਖ ਵਾ ਦਿੰਦੇ, ਕੀ ਦੱਸੋ? ਮਤਲਬ ਸਾਰਾ ਤਾਣਾ ਬਾਣਾ ਜਿਹੜਾ, ਬਾਕੀ ਅਸੀਂ ਸੁਧਾਰਾਂਗੇ, ਅਸੀਂ ਲੱਗੇ ਹਾਂ ਪੂਰੀ। ਠੀਕ ਹੈ।